ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਪੰਜਾਬੀ ਪ੍ਰਚਾਰ ਟੀਵੀ ਔਰ ਮੈਂ ਤੁਹਾਡੇ ਨਾਲ ਇਰਫਾਨ ਸਮੋਰ। ਇਸ ਵੇਲੇ ਅਸੀਂ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਮੌਜੂਦ ਹਾਂ ਔਰ ਵਿਸਾਖੀ ਦੇ ਮੇਲੇ ਦੀਆਂ ਤਕਰੀਬਾਤ ਜਾਰੀ ਨੇ ਔਰ ਇਸ ਟਾਈਮ ਮੇਰੇ ਨਾਲ ਕੁਛ ਸਿੱਖ ਯਾਤਰੀ ਮੌਜੂਦ ਨੇ, ਇੰਡੀਆ ਤੋਂ ਆਏ ਨੇ, ਚੜ੍ਹਦੇ ਪੰਜਾਬ ਤੋਂ। ਲੇਕਿਨ ਜਦੋਂ ਮੈਂ ਚੜ੍ਹਦੇ ਪੰਜਾਬ ਦਾ ਨਾਮ ਲਿਆ ਤਾਂ ਇਹਨਾਂ ਨੇ ਕਿਹਾ ਨਹੀਂ ਜੀ, ਚੜ੍ਹਦਾ ਪੰਜਾਬ ਨਹੀਂ, ਸਾਂਝਾ ਪੰਜਾਬ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਪਾਕਿਸਤਾਨ 'ਚ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੈਲਕਮ ਕਹਿੰਦੇ ਹਾਂ ਜੀ, ਕੀ ਨਾਮ ਆ ਤੁਹਾਡਾ? ਸੁਰਿੰਦਰ ਪਾਕਰ। ਅਤੇ ਕੈਸਾ ਪਾਕਿਸਤਾਨ ਲੱਗਾ? ਬਹੁਤ ਅੱਛਾ ਲੱਗਾ, ਵਧੀਆ ਲੱਗਾ। ਗੁਰਦੁਆਰਾ ਕੈਸਾ? ਗੁਰਦੁਆਰਾ ਬਹੁਤ ਮਾਲਕ ਦੀ ਕਿਰਪਾ ਹੈ। ਪਹਿਲੀ ਵਾਰ ਆਉਣ ਹੋਇਆ? ਹਾਂਜੀ, ਪਹਿਲੀ ਵਾਰ ਆਏ। ਤੁਸੀਂ ਦੱਸੋ ਜੀ, ਆਂਟੀ ਜੀ ਕੀ ਨਾਮ ਆ ਤੁਹਾਡਾ? ਮੇਰਾ ਨਾਮ ਕੁਲਵਿੰਦਰ ਕੌਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੇੜੇ ਐਤਕੀ 9ਵੀਂ ਵਾਰ ਆਈ ਹਾਂ। 9ਵੀਂ ਵਾਰ? 9 ਵਾਰ ਆ ਚੁੱਕੇ ਹਾਂ, ਪਰ ਬਹੁਤ ਆਈ ਵਾਰ ਦਿਲ ਕਰਦਾ। ਪਹਿਲੀ ਵਾਰ ਅਸੀਂ ਝੂਠ ਨਹੀਂ ਬੋਲ ਸਕਦੇ, ਪਹਿਲੀ ਵਾਰ ਆਉਣ ਨੂੰ ਦਿਲ ਨਹੀਂ ਸੀ ਕਰਦਾ ਵੀ ਕਿੱਦਾਂ ਦੇ ਹੋਣਗੇ ਲੋਕ, ਕਿੱਦਾਂ ਮਿਲਣਗੇ। ਪਰ ਡਰ ਲੱਗਦਾ ਸੀ? ਡਰ ਲੱਗਦਾ ਸੀ, ਠੀਕ ਹੈ ਸੱਚ ਬੋਲਦੇ ਹਾਂ। ਪਰ ਜਦੋਂ ਅਸੀਂ ਆਉਣ ਲੱਗੇ, ਮੈਂ ਸਾਰੇ ਪ੍ਰੋਗਰਾਮ ਨਨਕਾਣਾ ਸਾਹਿਬ ਦੇ ਵੀ ਦੇਖਿਆ, ਹੁਣ ਆਈ ਵਿਸਾਖੀ ਤਾਂ ਅਸੀਂ ਆਈਦਾ। ਪਰ ਸਾਨੂੰ ਬਹੁਤ ਵਧੀਆ ਲੱਗਦਾ। ਇੱਕ ਸਿਰਫ ਦਿੱਕਤ ਆ ਜਾਂਦੀ ਹੈ ਕਿ ਸਾਡੇ ਯਾਤਰੀ ਪਾਣੀ ਤੋਂ ਬਹੁਤ ਪਰੇਸ਼ਾਨ ਰਹੇ ਆ, ਕਿ ਪਾਣੀ ਦਾ ਇਹਨਾਂ ਨੂੰ ਟ੍ਰੇਨ ਜ਼ਰੂਰ ਪ੍ਰਬੰਧ ਕਰਨਾ ਚਾਹੀਦਾ ਆ। ਪਰ ਇੱਥੇ ਇੰਨਾ ਲੱਗਾ ਵਾ ਜਿੱਥੇ ਟ੍ਰੇਨ ਦੇ ਵਿੱਚ ਬੇਟੇ, ਮੈਂ ਕਿਹਾ ਟ੍ਰੇਨ 'ਚ, ਪਰ ਸਾਨੂੰ ਕੋਈ ਮਹਿਸੂਸ ਨਹੀਂ ਹੁੰਦਾ ਵੀ ਅਸੀਂ ਆਪਣੇ ਘਰ ਬੈਠੇ ਹਾਂ ਕਿ ਅਸੀਂ ਦੂਸਰੇ ਜਗ੍ਹਾ ਆਣ ਕੇ। ਸਾਨੂੰ ਨਹੀਂ ਹੈਗਾ, ਸਾਨੂੰ ਤਾਂ ਆਪਣੇ ਬਿਲਕੁਲ ਭੈਣ ਭਰਾ ਲੱਗਦਾ, ਆਪਣੇ ਨਾਲੋਂ ਵੀ ਸਾਨੂੰ ਵਧੀਆ ਲੱਗਦਾ ਵਾ।